ਸਬਬ ਨਾ ਬੈਠੇ ਆ, ਕਦੇ ਮੈਂ ਨਹੀਂ ਕਦੇ ਇੱਕ ਸਫਰ ਹੈ ਜ਼ਿੰਦਗੀ। ਅਗਰ ਕਿਸੇ ਮੇਰੇ ਦੋਸਤ ਨੂੰ ਮੇਰੇ ਅਜ਼ੀਜ਼ ਨੂੰ ਮੇਰੀ ਗੱਲ ਦੀ ਸਮਝ ਨਾ ਆਵੇ ਤੇ ਗੱਲ ਰੱਦ ਨਾ ਕਰੇ, ਮੇਰੀ ਗੱਲ ਮੰਨ ਲਈਓ, ਨੇੜੇ ਹੋ ਜਾਈਓ, ਫਿਰ ਸ਼ੱਕ ਸ਼ੁਭਾ ਦੂਰ ਕਰੋ। ਤਾਂ ਜੇ ਸਫ਼ਰ ਹੀ ਸ਼ੁਰੂ ਨਹੀਂ ਕੀਤਾ ਉਸਤਾਦ ਦੇ ਮਗਰ ਲੱਗ ਜੋ ਕਹਿੰਦਾ ਦਲੀਲ ਨਾ ਕਰ, ਦਲੀਲ ਤੈਨੂੰ ਖਰਾਬ ਕਰ ਦੇ, ਬੇਦਲੀਲੋਂ ਮੇਰੀ ਮਨ ਲੱਭ ਦੇ ਵੀ ਮਨ ਕੇ ਤੇ ਅਮਰ ਕਰ ਲੈਣਾ। ਫਿਰ ਮੈਂ ਦਾਅਵੇ ਨਾਲ ਕਹਿੰਦਾ ਕਿ ਸਾਈਂ ਤੇਰੀਆਂ ਸਾਰੀਆਂ ਉਲਝਣਾਂ ਕਿਉਂਕਿ ਜ਼ਰੂਰੀ ਹੈ, ਜੇ ਤੂੰ ਡਰ ਤੇ ਨਹੀਂ ਖੜਾ ਹੋ ਨਾ ਆ ਕੇ ਖੈਰਾਤ ਨਹੀਂ ਪਾਉਂਦਾ, ਆਜਿਜ਼ ਹੋ ਕੇ ਡਰ ਤੇ ਖੜਾ, ਬਾਕੀ ਦਲੀਲਾਂ ਛੋੜ ਦੇ। ਸ਼ੈਤਾਨ ਨੂੰ ਦਲੀਲ ਨੇ ਖਰਾਬ ਕੀਤਾ, ਉਹਦੇ ਕੋਲ ਵੀ ਬਹੁਤ ਬੜੀ ਦਲੀਲ ਸੀ, ਦਲੀਲ ਨਾ ਕਰ ਮੰਨਣਾ, ਜਿੱਥੇ ਮੰਨਣਾ ਸਾ ਉੱਥੇ ਦਲੀਲ ਨਹੀਂ, ਤੂੰ ਦਲੀਲਾਂ ਨੂੰ ਛੱਡ ਦੇ, ਕਿਤੇ ਮਾਹਰੂਮ ਹੀ ਨਾ ਟੁੱਟ ਜਾਈ। ਮੈਨੂੰ ਇਸੇ ਦੀ ਕਸਮ ਕਿ ਅਗਰ ਕਦੇ ਤੁਸੀਂ ਦੂਰ ਹੋ ਗਏ ਉਮਰ ਦੇ ਕਿਸੇ ਹਿੱਸੇ 'ਚ ਤੜਪਣਗੇ ਔਰ ਰੋਣਗੇ, ਅਸੀਂ ਕੀ ਕਰ ਬੈਠੇ, ਸਭ ਰਿਸ਼ਤਾ ਆਪਣਾ ਪਿਆਰ ਦਾ ਹੈ, ਬਸ ਪਿਆਰ ਵਾਲਾ ਕੋਈ ਰਿਸ਼ਤਾ ਬਣਦਾ। ਇਸ ਵਾਸਤੇ ਸਭ ਨੂੰ ਮੇਰੀ ਦਰਖਾਸਤ ਹੈ, ਮੇਰੀ ਇਸਤਦਾ ਹੈ ਕਿ ਪੁੱਤ ਇਹਨੇ ਗੱਲ ਨੂੰ ਗਵਾਹ ਨਾ ਦੇ, ਗਵਾਹ ਅੰਦਰ ਪਾ ਲਈਓ, ਇਹਦੇ 'ਤੇ ਅਮਲ ਕਰ ਲਈਓ, ਦਲੀਲ ਨੂੰ ਛੱਡ ਦਈਓ। ਚਮਕੇ ਆਏ ਬਖਤ ਨਿਰਾਲਾ ਤਕਦੀਰ ਦਾ ਮਿਲ ਗਿਆ, ਮਿਲ ਗਿਆ ਦੁਨੀਆ ਨੂੰ ਸਾਇਆ ਅਲੀ ਪੀਰ ਦਾ, ਜਸ਼ਨੇ ਨੌਰੋਜ਼ ਹੋਇਆ, ਜਸ਼ਨੇ ਨੌਰੋਜ਼ ਹੋਇਆ, ਕੋਈ ਖੁਸ਼ ਕੋਈ ਰੋਇਆ, ਦਿੱਤੀਆਂ ਮਵਾਲੀਆਂ ਮੁਬਾਰਕਾਂ ਗਹਿਣੇ ਨਸੀਬ ਤਰ, ਨਾਰੇ ਲੱਗੇ ਕਰ ਕਰ ਠੱਠੀਆਂ ਪੁਰਾਣੀਆਂ ਇਮਾਰਤਾਂ, ਕਿਉਂ ਪਾਗ ਲਿਆ ਹੱਕ ਦੇ ਵਲੀ ਦਾ, ਜ਼ਿਆਦਾ
Yeah.